ਦੁੱਧ ਮੱਖਣਾ ਨਾ ਮਾਪਿਆਂ ਦਾ ਪਾਲਿਆ। ਉਹ ਹੁਣ ਪਤਾ ਲੱਗਦਾ ਪੈਸੇ ਦੀ ਕੀਮਤ ਦਾ ਜਦੋਂ ਆਪ ਕਮਾਏ ਆ। ਉਹ ਰੱਬ ਤੋਂ ਵੀ ਵੱਡਾ ਦਿਲ ਹੋਣਾ ਬਾਪੂ ਦਾ ਜਿਹਨੇ ਬਚਪਨ ਐਵੇਂ ਲੋਕੀ 10 ਰੁਪਈਆਂ ਦਾ ਨੋਟ ਪਾ ਕੇ ਕਹਿੰਦੇ ਰਹਿੰਦੇ ਆ ਸਾਡਾ ਨੁਕਸਾਨ ਹੋ ਗਿਆ, ਜੱਟ ਦਾ ਨੁਕਸਾਨ। ਆਹੀ ਜੱਟ ਦਾ ਨੁਕਸਾਨ ਖੜਾ ਕੀਤਾ ਨਾ, ਨੁਕਸਾਨ ਐਡਾ ਤਕੜਾ 855। ਲੋਕੀ ਤਰਸਦੇ ਰਹਿੰਦੇ 855 ਨੂੰ, ਅਸੀਂ ਕਬਾੜ ਬਣਾ ਕੇ ਖੱਤੇ 'ਚ ਖੜਾ ਕੀਤਾ।